मर्दां तक असीं पैगाम पहुंचा चुके, बच्चियां तक पहुंचा चुके, बुजुर्गां तक पहुंचा चुके, असीं अपना पैगाम इह बेटियां नूं वी देना चाहुंदे हां। सुणो बेटियो, तुहाडे भाई बड़े कीमती होवणगे, लेकिन सैयदा ज़ैनब पाक जैसे भाई हजरत हुसैन हजरत सैयदा ज़ैनब पाक दे भाई हजरत हुसैन दे बराबर कीमती नहीं हो सकते। कायनात सारी दे भाई उस खाक तो कुर्बान, इस वक्त पूरी दुनिया दे सारे जनाब वजीर मुशीर उस खाक तो कुर्बान जितों हजरत हुसैन दी डाची एक बारी गुजर गई। ते सैयदा ज़ैनब पाक ने अपना वीर दीन वास्ते रवाना किया कि नहीं? जेड़िया मावां अपने पुत्रां नाल प्यार करदियां ते कहंदियां कि बेटा ध्यान रखना, लबैक के पीछे चल के कहीं जेल ना चले जाना, बेटा ख्याल रखना, उन्हां मावां नाल साडी गल है, माओ तुहाडे पुत्र बड़े कीमती, साडे पुत्र असीं कहने आ बड़े कीमती, लेकिन साडे तुहाडे पुत्र रला के इकट्ठे करोड़ां अरबां भी इकट्ठे करिए, हजरत अली अकबर पाक दे पैरां नाल लगी धूल बराबर साडे बालां दा मुकाबला कोई नहीं। ये याद रखो, उन्होंने इतनी अजीम शख्सियात इस्लाम वास्ते वारियां, तुहानूं सानूं समझा वास्ते के पुत्र कुर्बान हो सकते, नबी दा दीन कुर्बान नहीं हो सकता, बल्कि हजरत अली अकबर दी लाश देख के हजरत इमाम हुसैन पाक ने दामन झाड़ के फरमाया सी, तर्जमा दायम ने अपनी जुबान कीता के लाश अकबर दी वेखे हुसैन के यार दिगलो लाई दिए दाएं सोने मोहम्मद दे नाम तो ओ सोनी चीज ही वार दी चाहिए बस इतनी जी गल दिल दी तख्तियां ते लिख लो इस्लाम वास्ते जिस वेले तुसी अपना कुछ कुर्बान करोगे इस्लाम तुहाडे कर्जे नहीं रखेगा। एक बकरियां दा चरवाहा अब्दुल उज़्ज़ा रसूलुल्लाह दे नाम नाल जनावे आला रसूलुल्लाह नाल मुहब्बत करदे होया अगर अपने चाचे नूं छोड़ के अपने पिंड ते इलाके नूं छोड़ के जनाब मदीने वल तुर पवे ते जनाब चाचा उहदे कपड़े लाल होवे जुत्ती लाल होवे ते बकरियां खोल होवे अगर मुसलमान होणा है ते कोई नहीं लभड़ी ते रात अद्धी रात नूं मां दे दरवाजे ते दस्तक देवे जिहड़ी मां बचपन च नूं चाचे दे घर सुट के किसे होर जगह शादी कर ली सी उस मां दे दरवाजे ते दस्तक दित्ती अंदरों आवाज आई मन नकल बाप कौन दरवाजा खड़कावण वाला आंदा भी तेरा पुत्र आया है अब्दुल उज़्ज़ा अज मां एक गल पुछण आया मां ते अपनी औलाद ते बड़े लाड लड़ांदियां ने बड़े नाज उठांदियां ने तू मेनू इतनी नफरत क्यों कीती कि मेनू चाचे दी झोली सुट के आ गई बहरल चोरी सी मैं तेरे तो अपने बचपन दी मोहब्बत दा फुल लैण आया और कोई कीमत नहीं मंगदा मैनू एक चादर दे दे मैं मोहम्मद रबी दे देश जाना आया मैनू एक गरम कपड़ा दे मैं रसूल अल्लाह दे शहर जाना आया ते चादर मां ने अंदरों सुट्टी है जिनू अरबी च बिजाद कहंदे ने गरम चादर ओनू फाड़ के दो टुकड़े कीते एक दा तहबत बनाया एक नु बदन ते लपेटिया ते चल पिया मदीने दी जानिब ते जिस वेले मदीने दाखिल होया मस्जिद नबी शरीफ च सरकार निकल रहे ने ते जैसे चांद जैसे चांद सारे सितारों चमके मोहम्मद यूं ही अपने यारों में चमके जैसे चांद सारे सितारों पे चमके मोहम्मद यूं ही अपने यारों में चमके मेरे करीमा कने से आपन रोके हां भाई जवान किथे जा रहे हैं हजूर फरमाते हैं हट जाओ इनू अगे आओ
ਮੇਰਾ ਨਬੀ ਫਰਮਾਂਦੇ ਨੇ ਤੇਰਾ ਨਾਮ ਕੀ ਹੈ ਕਹਿੰਦਾ ਜੇ ਮੇਰੀ ਮਾਂ ਨੇ ਤੇ ਨਾਮ ਅਬਦੁਲ ਉਜ਼ਾ ਰੱਖਿਆ ਤੁਸੀਂ ਜੋ ਮਰਜ਼ੀ ਨਾਮ ਰੱਖਦੇ ਹੋ ਹਜ਼ੂਰ ਨੇ ਫਰਮਾਇਆ ਮੈਂ ਤੇਰਾ ਨਾਮ ਰੱਖਣਾ ਅਬਦੁੱਲਾ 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 ਨਾਮ ਰੱਖਿਆ ਅਬਦੁੱਲਾ ਮੇਰੇ ਕਰੀਮ ਨਬੀ ਨੇ ਜਨਾਬ ਆਲਾ ਨਾਮ ਰੱਖ ਦਿੱਤਾ ਇਹਨੇ ਮਦੀਨੇ ਹਜ਼ੂਰ ਤੋਂ ਪੜ੍ਹਨਾ ਸ਼ੁਰੂ ਕੀਤਾ ਹੱਤਾ ਕਿ ਕੁਛ ਗੁਜ਼ਰਿਆ ਤੇ ਇਤਨੀ ਉੱਚਾ ਕੁਰਾਨ ਪੜ੍ਹਦਾ ਹੈ ਕਿ ਹਜ਼ਰਤ ਉਮਰ ਨੇ ਇਹਦੀ ਸ਼ਿਕਾਇਤ ਹਜ਼ੂਰ ਨੂੰ ਲਾਈ ਇਹ ਜੀ ਇਸ ਪੈਨੂ ਨੂੰ ਬੱਕਰੀਆਂ ਦੇ ਚਰਵਾਏ ਨੂੰ ਸਮਝਾਓ ਹੌਲੇ ਪੜਿਆ ਕਰੇ ਇਹ ਸਾਡੀ ਤਿਲਾਵਤ ਵਿੱਚ ਖਲਲ ਪੈਂਦਾ ਹੈ ਲੱਖਾਂ ਸਲਾਮ ਮੇਰੇ ਨਬੀ ਨੂੰ ਜਿਹਨੇ ਸਦੀਆਂ ਪਹਿਲੇ ਫਰਮਾਇਆ ਕਿ ਜਨਾਬ ਕਿ ਜਨਾਬ ਕਿ ਜਨਾਬ ਇਹ ਜੇ ਅੱਜ ਜਿਹੜੇ ਸਾਡੇ ਸਕੂਲ ਵਾਲੇ ਕਹਿੰਦੇ ਨੇ ਮਾਰ ਨਹੀਂ ਪਿਆਰ ਸਦੀਆਂ ਪਹਿਲੇ ਨਬੀਆਂ ਦੇ ਸੁਲਤਾਨ ਨੇ ਫਰਮਾਇਆ ਉਮਰ ਇਹਨੂੰ ਛੋੜ ਦੇ ਇਹ ਬੜੀ ਦੂਰੋਂ ਆਇਆ ਹੈ ਉਮਰ ਨੂੰ ਇਹਦੇ ਹਾਲ ਤੇ ਛੋੜ ਇਹ ਬੜੀ ਦੂਰੋਂ ਆਇਆ ਆ ਜਨਾਬ ਆਲਾ ਫਿਰ ਕੀ ਆਇਆ ਇਹ ਮੇਰੇ ਆਕਾ ਕੋਲ ਪੜਦਾ ਰਿਹਾ ਪੜਦਿਆਂ ਪੜਦਿਆਂ ਮਹੀਨੇ ਗੁਜ਼ਰੇ ਸਾਲ ਗੁਜ਼ਰੇ ਜਦੋਂ ਹਜ਼ੂਰ ਤਬੂਕ ਤੇ ਜਾਵਣ ਲੱਗੇ ਆਪਣੀ ਜ਼ਿੰਦਗੀ ਦੀ ਆਖਰੀ ਜੰਗ ਦੇ ਉੱਤੇ ਰਵਾਨਾ ਹੋਣ ਲੱਗਿਆ ਤੇ ਮੇਰੇ ਕਰੀਮ ਆਕਾ ਕੋਲ ਇਹ ਵੀ ਆ ਕੇ ਕਹਿੰਦਾ ਯਾ ਰਸੂਲ ਅੱਲਾ ਮੈਂ ਦੁਆ ਕਰਾਂਗਾ ਹਜ਼ੂਰ ਨੇ ਫਰਮਾਇਆ ਜਾ ਉਹ ਕਿਸੇ ਦਰਖਤ ਦਾ ਛਿਲਕਾ ਉਤਾਰ ਕੇ ਲਾਇਆ ਜਿਸ ਵੇਲੇ ਛਿਲਕਾ ਉਤਾਰ ਕੇ ਲਾਇਆ ਹਜ਼ੂਰ ਨੇ ਕੱਪੜੇ ਵਿੱਚ ਬੰਨ ਕੇ ਇਹਦੇ ਬਾਜ਼ੂ ਦੇ ਉੱਤੇ ਬੰਨਿਆ ਤੇ ਜਿਸ ਵੇਲੇ ਜਨਾਬ ਆਲਾ ਇਹਨਾਂ ਦੇ ਬਾਜ਼ੂ ਦੇ ਉੱਤੇ ਬੰਨ ਕੇ ਮੇਰੇ ਨਬੀ ਨੇ ਦੁਆ ਵਾਸਤੇ ਹੱਥ ਚੁੱਕੇ ਯਾ ਅੱਲਾ ਮੈਂ ਅਬਦੁੱਲਾ ਦੇ ਉੱਤੇ ਕਾਫਰਾਂ ਦੀਆਂ ਤਲਵਾਰਾਂ ਨੂੰ ਹਰਾਮ ਕਰਾਰ ਦੇ ਰਿਹਾ ਵਾਂ ਤੇ ਹਜ਼ਰਤ ਅਬਦੁੱਲਾ ਰੋਣ ਲੱਗ ਪਏ ਯਾ ਰਸੂਲ ਅੱਲਾ ਮੈਂ ਸ਼ਹਾਦਤ ਦੀ ਦੁਆ ਮੰਗੀ ਤੁਸੀਂ ਮੇਰੇ ਵਾਸਤੇ ਮੇਰੇ ਆਕਾ ਕਿਸੀ ਦੁਆ ਕਰ ਦਿੱਤੀ ਮੇਰੇ ਨਬੀ ਨੇ ਫਰਮਾਇਆ ਰੁਤਬਾ ਸ਼ਹਾਦਤ ਦਾ ਮਿਲੇਗਾ ਪਰ ਤਲਵਾਰ ਨਾਲ ਨਹੀਂ ਮਰੇਗਾ ਬੁਖਾਰ ਨਾਲ ਮਰੇਗਾ ਉਲਮਾ ਫਰਮਾਉਂਦੇ ਨੇ ਇਸ ਹਜ਼ੂਰ ਦੇ ਗੁਲਾਮ ਦੀ ਬਰਕਤ ਹੀ ਹੈ ਕਿ ਕਿਆਮਤ ਤੱਕ ਜਿਹੜਾ ਹਜ਼ੂਰ ਦਾ ਗੁਲਾਮ ਕਲਮਾ ਪੜਨ ਵਾਲਾ ਬੁਖਾਰ ਨਾਲ ਮਰੇਗਾ ਅੱਲਾ ਉਹਨੂੰ ਵੀ ਸ਼ਹਾਦਤ ਦਾ ਰੁਤਬਾ ਤਾ ਫਰਮਾ ਤਾ ਫਰਮਾ ਤਾ ਟੁਰਦਿਆਂ ਜਨਾਬ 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 ਜਿਸ ਵੇਲੇ ਜਨਾਬ ਮੇਰੇ ਕਰੀਮ ਆਕਾ ਦਾ ਗੁਲਾਮ ਤਬੂਕ ਇੱਕ ਦਿਨ ਪਹਿਲੇ ਬਿਮਾਰ ਹੋਇਆ ਬੁਖਾਰ ਤੇਜ਼ ਹੋ ਗਿਆ ਹੁਣ ਬੇਲੀ ਕਹਿੰਦੇ ਨੇ ਜਨਾਬ ਦਵਾਈ ਲਿਆਈਏ ਤੇਰਾ ਕੁਛ ਕਰੀਏ ਤੇ ਕਹਿੰਦਾ ਨਹੀਂ ਨਹੀਂ ਮੈਨੂੰ ਛੋੜ ਦਿਓ ਮੇਰਾ ਆਖਰੀ ਵਕਤ ਆ ਗਿਆ ਮੈਨੂੰ ਹੋ ਸਕੇ ਤੇ ਖਸੀਟ ਕੇ ਹਜ਼ੂਰ ਦੇ ਖੇਮੇ ਅੱਗੇ ਲੈ ਜਾਓ ਤੇਰੀ ਮੌਤ ਦਾ ਵਕਤ ਆ ਗਿਆ ਹੈ ਮੇਰੇ ਦਵਾਈਆਂ ਤੇ ਟਾਈਮ ਨਾ ਲਾਓ ਅਗਰ ਪੰਜਾਬੀ ਤਰਜਮਾ ਕਰਾਂ ਤੇ ਇਹੀ ਕਹਿ ਗਏ ਹਜ਼ੂਰ ਕਿ ਟੂਣੇ ਤੇ ਦਵਾਈਆਂ ਮੇਰੇ ਯਾਰ ਲੈਣ ਦੇ ਆਕਾ ਦੇ ਬਿਮਾਰਾਂ ਨੂੰ ਬਿਮਾਰ ਰਹਿਣ ਦੇ ਟੂਣੇ ਤੇ ਦਵਾਈਆਂ ਮੇਰੇ ਯਾਰ ਲੈਣ ਦੇ ਆਕਾ ਦੇ ਸਾਪੜੇ ਬੂਹੇ ਦਾ ਚੌਕੀ ਦਾਰ ਮਿਲ ਕੇ ਪੜੀਏ ਬਾਸਾ ਪੜੇ ਬੂਹੇ ਦਾ ਹਜ਼ਰਤ ਅਬਦੁੱਲਾ ਕਹਿੰਦੇ ਨੇ ਐ ਕਾਸ਼ ਮਰਨ ਤੋਂ ਪਹਿਲੇ ਰਸੂਲ ਸ਼ਹੀਦ ਹੋ ਜਾਏ ਖੁਦਾ ਦੇ ਵਾਸਤੇ ਇੱਕ ਵਾਰ ਤੁਰ ਚੱਲਿਆ ਤੇਰਾ ਬੀਮਾਰ ਮੇਰੇ ਕਰੀ
ਲੱਖਾਂ ਸਲਾਮ ਵੀ ਤੇਰੇ ਮੁਕੱਦਰਾਂ ਤੇ ਹਜ਼ੂਰ ਕਬਰ ਚ ਉਤਰੇ ਤੇ ਜਿਸ ਵੇਲੇ ਮਿੱਟੀ ਚੁੱਕ ਕੇ ਬਾਹਰ ਸੁੱਟਣ ਤੇ ਇੱਕੋ ਦੁਆ ਕਰਨ ਯਾ ਅੱਲਾਹ ਗਵਾਰਾ ਵੀ ਅਬਦੁੱਲਾ ਤੇ ਮੈਂ ਵੀ ਰਾਜ਼ੀ ਹਾਂ ਤੂੰ ਵੀ ਰਾਜ਼ੀ ਤੂੰ ਵੀ ਰਾਜ਼ੀ ਅਬਦੁੱਲਾ ਤੇ ਮੈਂ ਵੀ ਰਾਜ਼ੀ ਹਾਂ ਇੱਕ ਵਾਰੀ ਦੋ ਵਾਰੀ ਤਿੰਨ ਵਾਰੀ ਆਖਿਆ ਤੇ ਹਜ਼ਰਤ ਅਬਦੁੱਲਾ ਬਿਨ ਮਸੂਦ ਰੋ ਪਏ ਤੇ ਕਿਸੇ ਕਿਹਾ ਹਜ਼ਰਤ ਤੁਸੀਂ ਕਿਉਂ ਰੋਂਦੇ ਹੋ ਇਹ ਤੁਹਾਡਾ ਰਿਸ਼ਤੇਦਾਰ ਹੈ ਫਰਮਾ ਰਿਸ਼ਤੇਦਾਰ ਨਹੀਂ ਮੈਂ ਇਹਦੇ ਨਸੀਬਾਂ ਦੇ ਰਸ਼ ਕਰ ਰਿਹਾ ਕਾਸ਼ ਇਹਦੀ ਜਗ੍ਹਾ ਤੇ ਮੇਰੀ ਮਈਤ ਹੁੰਦੀ ਤੇ ਹਜ਼ੂਰ ਐਵੇਂ ਫਰਮਾਉਂਦੇ ਯਾ ਅੱਲਾਹ ਇਹਦੇ ਤੇ ਮੈਂ ਵੀ ਰਾਜ਼ੀ ਹਾਂ ਤੂੰ ਵੀ ਰਾਜ਼ੀ ਹੋ ਜਾ ਕਿਉਂਕਿ ਜਿਹਦੇ ਤੇ ਹਜ਼ੂਰ ਰਾਜ਼ੀ ਹੋ ਜਾਣ ਰੱਬ ਤੇ ਫਿਰ ਰਾਜ਼ੀ ਰਾਜ਼ੀ ਕਿਉਂਕਿ ਬਖੁਦਾ ਖੁਦਾ ਕਾ ਯਹੀ ਹੈ ਦਰ ਨਹੀਂ ਔਰ ਕੋਈ ਮਫਰ ਬਕਰ ਜੋ ਵਹਾਂ ਸੇ ਹੋ ਯਹੀ ਆਕੇ ਹੋ ਜੋ ਯਹਾਂ ਨਹੀਂ ਤੋ ਵਹਾਂ ਨਹੀਂ ਕਰੋ ਤੇਰੇ ਨਾਮ ਵੇ ਜਾਂ ਫਿਦਾ ਨਾ ਬਸੇ ਕਰੂੰ ਕਿਆ